4 ਲੱਖ ਦੀ ਰੇਂਜ ਦੇ ਵਿੱਚ ਤੁਹਾਡੇ ਲਈ ਨਵੀਂ ਲਿਸਟਿੰਗ ਲੈ ਕੇ ਆਏ ਹਾਂ। ਫੁੱਲੀ ਰੈਨੋਵੇਟਡ ਘਰ ਜਿਸ ਦੇ ਗਰਾਊਂਡ ਫਲੋਰ ਦੇ ਉੱਪਰ 3 ਰੂਮ 2 ਵਾਸ਼ਰੂਮ ਫਿਨਿਸ਼ ਬੇਸਮੈਂਟ ਜਿਸ ਦੀ ਸਾਈਡ ਐਂਟਰੈਂਸ ਹੈਗੀ ਆ। ਘਰ ਦੇ ਵਿੱਚ sunroom ਬਣਿਆ ਹੋਇਆ। ਘਰ ਦੇ ਸਾਰੇ ਕੰਮ ਹੋਏ ਆ, ਜਿਸ ਤਰ੍ਹਾਂ ਫਰੈਸ਼ ਪੇਂਟ, ਨਿਊ ਫਲੋਰਿੰਗ, ਨਿਊ ਕਿਚਨ, ਨਿਊ ਸਿੰਗਲਸ। ਅੱਜ ਆਪਾਂ ਘਰ ਦਾ ਟੂਰ ਲੈਂਦੇ ਹਾਂ। Come and join me in open house coming Saturday, Sunday 2 p.m. to 4 p.m. Call me for more information 204-881-7301. Thank you.